ਗੁਰੂ ਨਗਰੀ ਅੰਮ੍ਰਿਤਸਰ ਵਿੱਚ ਚੋਰਾਂ ਪੂਰੀ ਤਰ੍ਹਾਂ ਬੇਖੌਫ ਹੋ ਚੁੱਕੇ ਹਨ। ਪੁਲਿਸ ਕ੍ਰਾਈਮ ਨੂੰ ਪੂਰੀ ਤਰ੍ਹਾਂ ਕੰਟਰੋਲ ਨਹੀਂ ਕਰ ਪਾ ਰਹੀ। ਅੱਜ ਕੁਲਿੰਦਰ ਕੌਰ ਆਪਣੀ ਸਹੇਲੀ ਦੇ ਨਾਲ ਸ਼ਾਪਿੰਗ ਕਰਨ ਗਈ, ਕੁਝ ਹੀ ਦੂਰ ਗਈ ਸੀ। ਮੋਟਰਸਾਈਕਲ ਸਵਾਰ ਦੋ ਲੜਕੇ ਉਹਨਾਂ ਕੋਲ ਆਏ ਔਰ ਕੁਲਵਿੰਦਰ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ। ਉੱਥੇ ਇਕੱਠਾ ਹੋਏ ਲੋਕਾਂ ਨੇ ਦੋਨਾਂ ਚੋਰਾਂ ਨੂੰ ਫੜ ਲਿਆ ਤੇ ਥਾਣਾ ਮਕਬੂਲਪੁਰਾ ਲਿਜਾ ਕੇ ਪੁਲਿਸ ਦੇ ਸਪੁਰਦ ਕਰ ਦਿੱਤਾ। ਪੁਲਿਸ ਨੇ ਦੋਨਾਂ ਚੋਰਾਂ ਨੂੰ ਹਿਰਾਸਤ ਵਿੱਚ ਲੈ ਲਿਆ। ਕੁਲਵਿੰਦਰ ਸੰਧੂ ਦੀ ਰਿਪੋਰਟ, AVN ਨੈਟਵਰਕ ਤੋਂ। ਧਰਮਿੰਦਰ ਕੌਰ ਵਾਈਫ ਆਫ ਤੇਜਪਾਲ ਸਿੰਘ ਵਾਸੀ ਫਤਿਹਗੜ੍ਹ ਸਾਹਿਬ ਦੇ ਛੋਟੇ ਚੱਕ ਚੱਕਾ ਇਹ ਨਾ ਆਪਣੇ ਨਾਲ ਸਹੇਲੀ ਦੇ ਨਾਲ ਰਣਜੀਤ ਐਵਨਿਊ ਤੋਂ ਅਖਬਾਰ ਨੂੰ ਆ ਰਹੇ ਸੀ ਅਤੇ ਰਸਤੇ ਵਿੱਚ ਇਹਨਾਂ ਦੇ ਜਿਹੜੇ ਫਲਾਈਓਵਰ ਦੇ ਇਹਨਾਂ ਦੀ ਜਿਹੜੀ ਹੈ ਮੋਟਰਸਾਈਕਲ ਸਵਾਰ ਨੇ ਸਨੈਚਿੰਗ ਕੀਤੀ ਆ ਬੱਸ ਦੀ ਅਤੇ ਪਿੱਛੋਂ ਇੱਕ ਕਾਰ ਸਵਾਰ ਜਿਹੜਾ ਵਾ ਤੇਜਪਾਲ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਉਹ ਆ ਰਿਹਾ ਸੀ ਅਤੇ ਉਹਨੇ ਇਹਦਾ ਕੁਝ ਲੜਕੇ ਨੂੰ ਰਾਤ ਬਿਠਾ ਕੇ ਉਹਦਾ ਪਿੱਛਾ ਕੀਤਾ ਅਤੇ 40 ਫੁੱਟ ਲੱਗ ਗਏ ਉਹ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਬਿਠਾ ਲਿਆ ਅਤੇ ਉਹਨਾਂ ਨੇ ਫੜਾਇਆ ਇਹਨਾਂ ਦੇ ਖਿਲਾਫ਼ ਜਿਹੜਾ ਥਾਣਾ ਕੇਸ ਰਜਿਸਟਰ ਕਰ ਦਿੱਤਾ ਗਿਆ ਵਾ ਅਤੇ ਅਗਲੀ ਕਾਰਵਾਈ ਜਿਹੜੀ ਹੈ ਜੋ ਕਿ ਕੋਸ਼ਿਸ਼ ਕੀਤੀ ਜਾ ਰਹੀ ਆ ਅਗਲੀ ਕਾਰਵਾਈ ਸਰ ਇਹਨਾਂ ਤੋਂ ਹੋਰ ਵੀ ਕੁਝ ਖੁਲਾਸਾ ਹੋਣ ਦੀ ਸੰਭਾਵਨਾ ਹਾਂ ਜ਼ਰੂਰ ਹੋਵੇਗਾ ਇਹ ਸਨੈਚਿੰਗ ਦੇ ਕਰਦੇ ਸੀ ਇਹ ਅਤੇ ਕਾਫ਼ੀ ਸਨੈਚਿੰਗ ਅੰਮ੍ਰਿਤਸਰ ਕਿਲਿੰਗ ਹੋ ਰਹੀ ਆ ਅਤੇ ਉਹਦੇ ਕਰਕੇ ਇਹਨਾਂ ਨੂੰ ਫੜਿਆ ਗਿਆ ਇਹਨਾਂ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਰਿਕਵਰੀ ਕੀਤੀ ਜਾਏਗੀ ਸਾਰੇ ਦੋ ਸਨੈਚਿੰਗ ਹੋਈ ਆ ਇਹਨਾਂ ਦਾ ਜਿਹੜਾ ਪਿਛੋਕੜ ਅਪਰਾਧਿਕ ਆ ਜਾਂ ਅੱਗੇ ਪਹਿਲਾ ਮਸਲਾ ਸੀ ਇਹਨਾਂ ਦਾ ਕੋਈ ਇਹ ਹਲੇ ਕੋਸ਼ਿਸ਼ ਚੱਲ ਰਹੀ ਹੈ ਤਫਤੀਸ਼ ਚੱਲ ਰਹੀ ਹੈ ਜੋ ਵੀ ਸਾਹਮਣੇ ਆਏਗਾ ਉਹ ਉੱਤਰਾ ਦੀ ਕਾਰਵਾਈ ਕੀਤੀ ਜਾਏਗੀ ਥੈਂਕ ਯੂ।